धन गुरु रामदास जी, धन गुरु रामदास जी, सारी संगत प्यार ना लखो ने जी, धन बाबा दीप सिंह जी। गुरु रामदास सच्चे पातशाह जी ने तरस कीता, बख्शिश कीती सानू सारयां नू, अपनी गोद बख्शी है। हर वार दी तरह सिर झुका के कह दिओ, धन गुरु रामदास जी तुहाडा शुक्र है, बाबा दीप सिंह जी तुहाडा शुक्र है। जो ए बार जड़ी कलयुग दी तत्ती वाह चल रही है ना, जो विकारां दी अग सारे पासे लगी पई है, पिता जी तुसी कृपा कीती सानू अपनी गोद बख्शी, गुरु रामदास जी तुहाडा शुक्र है, बाबा दीप सिंह जी तुहाडा शुक्र है। अज दी परिवारक मीटिंग दी प्रारंभता करिए। संसार दे अंदर हर बंदा हर वेले सुखां दी प्राप्ति दे लई यतन करता है। कल सुनियो ध्यान नाल, हर बंदा हर वेले ए यतन करदा है मैनू सुख मिलन। दुख विच घिरिया बंदा दुखां तों छुटकारा पाउणा चाहुंदा है, हर वेले यतन इहो ही हुंदा है मैनू वध तों वध सुख मिलन। पर प्यारेओ, सुख ते दुख मनुखी जीवन दा अनिखड़वां अंग ने। आखो वाहिगुरु जी, वाहिगुरु जी, जां इउं कह लो साडा सारिआं दा जीवन सुख ते दुख दा सुमेल है। फिर मैं दोहरा दिया, साडा सारिआं दा जीवन सुख ते दुख दा सुमेल है। किसे नूं बहुते सुख ने थोड़े दुख ने, किसे नूं बहुते दुख ने थोड़े सुख ने। आखो वाहिगुरु जी, वाहिगुरु जी। पर बंदा चाहुंदा हमेशा सुखी है, चाहुंदा सुखी है, दुख नहीं चाहुंदा। सुख को मंगे सब को, दुख न मंगे कोए, जतन बहुत सुख के किए। सुखां दी प्राप्ति लई यतन करदा है, जतन बहुत सुख के किए, दुख को कियो ना होए। दुखां लई यतन नहीं करदा, सुखां लई यतन करदा है। पर प्यारेओ, कई बारी सुख प्राप्त करन दे लई दूजियां नाल धोखा भी करदा है। कई बारी सुख चाहुंदा है ते सुख दी प्राप्ति लई गल गल दे उत्ते झूठ भी बोलदा है, हेरा फेरियां भी करदा है, दूजियां दा हक भी मारदा है। आखो वाहिगुरु जी, वाहिगुरु जी, धन गुरु रामदास जी, धन गुरु रामदास जी। कि मैं वध तों वध ठगियां करके धन कमावां ते मैनूं सुख मिल जावे, करदा इहो ही कुझ है। बहु परपंच कर पर धन लियावै, सुत तारा पै आन लुटावै, मन मेरे भूले कपट न कीजै, अंत नबेरा तेरे जी पै लीजै। सुख दी प्राप्ति लई ठगियां कर करके झूठ बोल बोल के हक मार मार के धन कमाउंदा है, पर ओ धन दे नाल भी सुख मिलदा कोई नहीं। आखो वाहिगुरु जी, वाहिगुरु जी। ते सच्ची गल ए, लैणा सुख चाहुंदा है पर ज्यों ज्यों ठगियां मार के धन कमाउंदा है त्यों त्यों दुख वधदे जांदे ने। परमेश्वर नूं भुला के कुत्तियां दे वांगू दर दर दे उत्ते भटकदा है, कुत्तियां दे वांगू। आखो धन गुरु रामदास जी, धन गुरु रामदास जी। सुख कै हेत बहुत दुख पावत, सेव करत जन जन की। चाहुंदा सुख है ते सुख दी प्राप्ति लई कदी किसे दी चापलूसी करदा, कदी किसे दे पैर चटदा, कदी किसे दे पैरां दे उत्ते डिगदा है। महाराज बाणी च कह रहे, कहिंदे सुख कै हेत बहुत दुख पावत, सेव करत जन जन की। द्वारे द्वार स्वान जो डोलत, नै सुद राम भजन की। जिवें कुत्ता बूए बूए ते जांदा है ना टुक्कर दी प्राप्ति वास्ते, मैनूं टुक्कर कितों पै जावे,
ਬੰਦਾ ਵੀ ਕਈ ਵਾਰੀ ਸੁੱਖਾਂ ਦੀ ਪ੍ਰਾਪਤੀ ਦੇ ਲਈ ਕਦੀ ਕਿਤੇ ਜਾਂਦਾ ਹੈ, ਕਦੀ ਕਿਤੇ ਜਾਂਦਾ ਹੈ, ਪਰ ਸੁੱਖ ਮਿਲਦੇ ਨਹੀਂ। ਆਖੋ ਵਾਹਿਗੁਰੂ ਜੀ। ਅੱਜ ਦੇ ਦੀਵਾਨ ਦੇ ਵਿੱਚ ਸਤਿਗੁਰੂ ਸੇਵਾ ਲੈਣ, ਪਹਿਲੇ ਤੇ ਅਸੀਂ 7-8 ਮਿੰਟ ਪਿਤਾ ਜੀ ਲਵਾਉਣ। ਸਾਡੇ ਦੁਖੀ ਹੋਣ ਦੇ ਕੀ ਕਾਰਨ ਨੇ, ਕਿਉਂ ਦੁਖੀ ਹੁੰਦੇ ਆ, ਤੇ ਉਸ ਤੋਂ ਬਾਅਦ ਸਾਨੂੰ ਸੁੱਖ ਕਿਵੇਂ ਮਿਲ ਸਕਦੇ ਨੇ, ਸਤਿਗੁਰੂ ਸੇਵਾ ਲੈਣ। ਇਹ ਮੇਰੀ ਬੇਨਤੀ, ਜਿਹੜੇ ਆਪਾਂ ਆਪਣੇ ਘਰਾਂ 'ਚ ਬੈਠੇ ਹੋ, ਇਸ ਸਮਾਗਮ ਦਾ ਲਿੰਕ ਤੁਹਾਡੇ ਤੱਕ ਪਹੁੰਚ ਚੁੱਕਿਆ, ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਔਰ 5-5, 10-10 ਸ਼ਰੀਰਾਂ ਨੂੰ ਇਹ ਪ੍ਰੋਗਰਾਮ ਭੇਜੋ, ਲਿੰਕ ਭੇਜੋ, ਤੇ ਅੱਗੋਂ ਉਹਨਾਂ ਨੂੰ ਵੀ ਕਹੋ 10-10 ਨੂੰ ਲਿੰਕ ਸ਼ੇਅਰ ਕਰ, ਅੱਗੋਂ ਉਹ 10 ਹੋਰ 10 ਨੂੰ ਕਹਿਣ, ਏਦਾਂ ਅੱਗੇ ਤੋਂ ਅੱਗੇ ਸੰਗਤ ਨੂੰ ਜੋੜੀ ਜਾਓ। ਆਖੋ ਵਾਹਿਗੁਰੂ ਜੀ। ਇਹਦੇ ਨਾਲ ਗੁਰੂ ਰਾਮਦਾਸ ਜੀ ਦੀਆਂ ਬੜੀਆਂ ਖੁਸ਼ੀਆਂ ਝੋਲੀ 'ਚ ਪੈਣੀਆਂ ਜੀ। ਮੇਰੀ ਬੇਨਤੀ ਹੈ, ਵੱਧ ਤੋਂ ਵੱਧ ਸੰਗਤ ਨੂੰ ਜੋੜੋ, ਔਰ ਜਿਹੜੇ ਤੁਸੀਂ ਸੰਗਤ ਨੂੰ ਜੋੜਦੇ ਹੋ ਨਾ, ਤੁਹਾਨੂੰ ਫਿਰ ਆਪੇ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਗੁਰੂ ਰਾਮਦਾਸ ਸਾਡੇ ਕੰਮਾਂ ਕਾਰਾਂ ਵਿੱਚ, ਸਾਡੇ ਘਰ ਦੇ ਵਿੱਚ ਬਰਕਤਾਂ ਪਾਉਣ ਲੱਗ ਪਏ ਨੇ। ਪਤਾ ਨਹੀਂ ਕਿਧਰੋਂ ਨਾ ਕਿਧਰੋਂ ਬਖਸ਼ਿਸ਼ਾਂ ਆਈ ਜਾ ਰਹੀਆਂ ਨੇ, ਉਹ ਆ ਤਾਂ ਹੀ ਰਹੀਆਂ ਨੇ ਤੁਸੀਂ ਸੰਗਤ ਨੂੰ ਜੋੜ ਰਹੇ ਹੋ। ਇਹ ਜੋੜਨ ਦਾ ਉਪਰਾਲਾ ਵੱਧ ਤੋਂ ਵੱਧ ਕਰਿਓ। ਜਿਨ੍ਹਾਂ ਨੇ ਅਜੇ ਤੱਕ ਸਾਡਾ ਯੂਟਿਊਬ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਭਾਈ ਅਮਨਦੀਪ ਸਿੰਘ ਓਫੀਸ਼ੀਅਲ ਚੈਨਲ, ਇਹਨੂੰ ਸਬਸਕ੍ਰਾਈਬ ਕਰੋ, ਔਰ ਹੋਰਨਾਂ ਨੂੰ ਵੀ ਕਹੋ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ ਬਾਰੇ। ਤਾਂ ਖੈਰ, ਜਿਹੜੀ ਮੈਂ ਗੱਲ ਕਰਨ ਲੱਗਾ, ਸਾਡੇ ਦੁਖੀ ਹੋਣ ਦੇ ਕੀ ਕਾਰਨ ਨੇ। ਪਹਿਲਾ ਕਾਰਨ ਸਾਡਾ ਦੁਖੀ ਹੋਣ ਦਾ, ਦੇਰ ਨਾਲ ਸੌਣਾ ਤੇ ਦੇਰ ਨਾਲ ਉੱਠਣਾ। 2-2 ਵਜੇ ਤੱਕ, 2:30-2:30 ਵਜੇ ਤੱਕ ਕਈ ਸੌਂਦੇ ਨਹੀਂ, ਮੋਬਾਈਲਾਂ ਨਾਲ ਲੱਗੇ ਰਹਿੰਦੇ ਨੇ। ਕਹਿੰਦੇ ਵਾਹਿਗੁਰੂ ਜੀ, ਮੋਬਾਈਲਾਂ ਨਾਲ ਕਦੀ ਵਟਸਐਪ ਵੇਖ ਲਏ, ਕਦੀ ਫੇਸਬੁੱਕਾਂ ਚਲਾ ਲਈਆਂ, ਕਦੀ ਇੱਥੋਂ ਤੱਕ ਵੀ ਹੁੰਦਾ। ਅੱਛਾ, ਬਾਕੀ ਪਰਿਵਾਰਕ ਮੈਂਬਰ ਸੌਂ ਗਏ ਨੇ, ਅੱਖਾਂ ਨਾਲ ਗੰਦਗੀ ਵੇਖਣੀ ਵੀ ਸ਼ੁਰੂ ਕਰ ਦਿੰਦੇ ਨੇ। ਦੇਰ ਨਾਲ ਸੌਣਾ, ਦੇਰ ਨਾਲ ਉੱਠਣਾ, ਇਹ ਪਹਿਲਾ ਕਾਰਨ ਸਾਡੇ ਦੁਖੀ ਹੋਣ ਦਾ। ਕੋਸ਼ਿਸ਼ ਕਰੋ ਟਾਈਮ ਸਿਰ ਸੌਂ ਜਿਆ ਕਰੋ। ਇਹ ਬਾਬਾ ਨੰਦ ਸਿੰਘ ਜੀ ਦੇ ਬਚਨ ਨੇ, ਕਹਿੰਦੇ ਅੰਮ੍ਰਿਤ ਵੇਲਾ ਉਹ ਹੀ ਸੰਭਾਲੇਗਾ ਜਿਹੜਾ ਪਹਿਲੇ ਸੌਣ ਦਾ ਵੇਲਾ ਸੰਭਾਲ ਕੇ ਰੱਖੇਗਾ। ਜਿਹਨੇ ਸੌਣ ਦਾ ਵੇਲਾ ਨਹੀਂ ਸੰਭਾਲਿਆ, ਅੰਮ੍ਰਿਤ ਵੇਲੇ ਕੀ ਉੱਠੇਗਾ ਭਾਈ? ਤੇ ਹੁਣ ਕਈ ਵਾਰੀ ਹੁੰਦਾ ਪਤਾ ਕੀ, ਜਿਵੇਂ ਰੈਣ ਸਭਾਈ ਪ੍ਰੋਗਰਾਮ ਹੁੰਦੇ ਨੇ, ਜਾਂ ਕੋਈ ਕੀਰਤਨ ਦਰਬਾਰ ਹੋਵੇ ਇਲਾਕੇ ਵਿੱਚ, ਉੱਥੇ ਵੱਜ ਗਏ 12-1 ਵੱਜ ਗਿਆ, ਰੈਣ ਸਭਾਈ ਦੀ ਸਮਾਪਤੀ ਵੇਲੇ ਵੱਜ ਗਏ 3, ਫਿਰ ਬੰਦਾ ਕਰੇ ਕੀ? ਘਰ ਜਾ ਕੇ ਹੁਣ ਸੌਵੇ ਕਿ ਘਰ ਜਾ ਕੇ ਨਿਤਨੇਮ ਕਰੇ? ਤੇ ਇਹ ਮਹਾਂਪੁਰਖਾਂ ਦਾ ਬਚਨ ਹੈ, ਜੇ ਤੈਨੂੰ ਕੀਰਤਨ ਦਰਬਾਰ ਵਿੱਚ ਕੋਈ ਦੇਰੀ ਹੋ ਰਹੀ ਹੈ ਨਾ, 12-1-2 ਵੱਜ ਰਹੇ ਨੇ, ਤੇ ਉਸ ਵੇਲੇ ਘਰ ਜਾ ਕੇ 2 ਮੱਗੇ ਪਾਣੀ ਦੇ ਪਾ ਲੈ, ਤੇ ਨਿਤਨੇਮ ਕਰਕੇ ਅੱਧਾ 1.5 ਘੰਟਾ ਪਾਣੀ, 5 ਬਾਣੀਆਂ ਪੜ੍ਹ ਕੇ ਨਿਤਨੇਮ ਕਰਕੇ ਫਿਰ ਸੌ। ਇਹਦੇ ਨਾਲ ਕੀਰਤਨ ਦਰਬਾਰ ਦੀ ਵੀ ਹਾਜ਼ਰੀ ਤੇ ਤੇਰਾ ਅੰਮ੍ਰਿਤ ਵੇਲਾ ਵੀ ਨਾ ਟੁੱਟਿਆ, ਨਿਤਨੇਮ ਵੀ ਹੋ ਗਿਆ। ਨਹੀਂ ਤੇ ਇੱਥੋਂ ਤੱਕ ਬਚਨ ਮਹਾਂਪੁਰਖ ਕਰਦੇ ਸੀ, ਕਹਿੰਦੇ ਉਹ ਕੀਰਤਨ ਦਰਬਾਰ ਦੇ ਵਿੱਚ ਜਾ ਕੇ ਕੀ ਕਰਨਾ ਜਿਹਨੇ ਤੇਰਾ ਅੰਮ੍ਰਿਤ ਵੇਲਾ ਹੀ ਤੋੜ ਦਿੱਤਾ। ਹਾਂਜੀ, ਜਾਣਾ ਵੀ ਹੈ ਸਮਾਗਮਾਂ ਤੇ, ਪਹੁੰਚਣਾ ਡੱਟ ਡੱਟ ਕੇ, ਪਰ ਇਹ ਘੁੰਡੀ ਏ। ਮੰਨ ਲਓ ਉੱਥੋਂ 12 ਵਜੇ ਤੁਸੀਂ ਤੁਰੇ ਸਮਾਪਤੀ ਤੇ, 12:30 ਆਪਣੇ ਘਰ ਪਹੁੰਚੇ, ਤੇ ਉਸੇ ਵੇਲੇ ਜਾ ਕੇ 5-2 ਮਿੰਟ ਮੱਗੇ ਪਾਏ ਸਰੀਰ ਦੇ ਉੱਤੇ, 5 ਬਾਣੀਆਂ ਕਰਕੇ 1.5-2 ਰਾਮ ਕਰ ਲਿਆ, ਨਿਤਨੇਮ ਵੀ ਕਾਇਮ ਰਿਹਾ, ਕੀਰਤਨ ਦਰਬਾਰ ਦੀ ਵੀ ਹਾਜ਼ਰੀ ਲੱਗੀ। ਇਹ ਮੇਰੀ ਬੇਨਤੀ, ਤੇ ਬਾਕੀ ਰੁਟੀਨ ਮੁਤਾਬਕ ਯਤਨ ਕਰੋ, ਸਮੇਂ ਸਿਰ ਸੌਵੋ। ਫਾਲਤੂ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਵੇਖਦੇ ਹਾਂ, ਫਾਲਤੂ ਦੀਆਂ ਗੱਲਾਂ ਬਾਤਾਂ ਕਰਦੇ ਹਾਂ, ਫਾਲਤੂ ਦੇ ਕੰਮ ਕਰਦੇ ਹਾਂ ਨਾ, ਦੇਰ ਦੇਰ ਰਾਤ ਤੱਕ ਪਿਆ ਰਹੋ, ਇਹਨਾਂ ਤੋਂ ਸੰਕੋਚ ਕਰੋ। ਇਹ ਸਾਡੇ ਦੁਖੀ ਹੋਣ ਦਾ ਪਹਿਲਾ ਕਾਰਨ ਹੈ, ਦੇਰੀ ਨਾਲ ਸੌਣਾ ਤੇ ਦੇਰੀ ਨਾਲ ਉੱਠਣਾ। ਆਖੋ ਵਾਹਿਗੁਰੂ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਸਾਰੇ ਆਖੋ ਨਾ ਜੀ, ਧੰਨ ਬਾਬਾ ਦੀਪ ਸਿੰਘ ਜੀ। ਦੂਜਾ ਦੁਖੀ ਹੋਣ ਦਾ ਕਾਰਨ, ਇਹ ਮੈਂ ਆਮ ਜੇ ਕਾਰਨ ਤਾਂ ਕਰਕੇ ਬੋਲ ਰਿਹਾ, ਬੜੇ ਕੰਮ ਆਉਣਗੇ, ਔਰ ਵਾਰ ਵਾਰ ਇਹ ਕੀਰਤਨ ਜਾ ਕੇ ਸੁਣਿਓ, ਨੋਟ ਕਰਦੇ ਜਾਣਾ ਭਾਵੇਂ। ਦੂਜਾ ਦੁਖੀ ਹੋਣ ਦਾ ਕਾਰਨ, ਲੈਣ ਦੇਣ ਦਾ ਹਿਸਾਬ ਨਾ ਰੱਖਣਾ। ਅਸੀਂ ਕਈ ਵਾਰੀ ਹਿਸਾਬ ਕਿਤਾਬ ਨਹੀਂ ਰੱਖਦੇ ਲੈਣ ਦੇਣ ਦਾ,
अच्छा फलाने को लेना कोई नहीं आ जाएगा, अच्छा फलाने को देना कोई नहीं, जदों आएगा दे दे, इदा नहीं। एक एक चीज तेरी लिखत में, हाँ जे तेरा सुभाव नहीं, कोई बंदा इहो जिहा रख लै जिहड़ा एक एक चीज का हिसाब रखे, एक एक चीज का लेखा रखे, ये कोलों इन्ने लए ने, ये कोल इन्ने देने ने, ये कोलों इन्ने लैने ने, आ चीज इत्थे स्थान ते आई है, इहदा इदा बिल चुकाउणा, इहदा इदा करना, तू नहीं रख सकता। एक दो बंदे ड्यूटियां ला दे बंदियां दी, पर लैण देण दा हिसाब रखना ही रखना है। जिन्ना तुसी हिसाब ए लैण देण दा नहीं रखोगे, बोझ दिमाग ते वधेगा, उन्ना ही बंदा दुखी होई जाएगा। आखो धन गुरु रामदास जी, धन गुरु रामदास जी। भुलना नहीं, पहला देरी नाल सौना ते देरी नाल उठना दुखी होण दा ए वड्डा कारण, देरी नाल सौना देरी नाल उठना। दूजा वड्डा कारण साडे दुखी होण दा लैण देण दा हिसाब ना रखना। तीजा वड्डा कारण है जिन्ना कोल है उस विच कम ना चलाउणा, ओदे विच गुजारा ना करना, जिन्ना कोल है ना ओदे विच गुजारा ना करना। इउं कह लो चद्दर तों बाहर होके पैर पसारने, आखो वाहिगुरु जी। इहदे नाल वी फिर बंदा दुखी हुंदा है। हुण मन लै तेरी आमदन 20,000 महीने दी, मैं एक एग्जाम्पल दे रहा, जे 20,000 आमदन है ना, कोशिश कर 18,000 दे विच ही सारे घर दा सर्कल चले। ए नहीं कि 20,000 आमदन है ते तू खर्चे 50,000 दे पाल लवें, आखो वाहिगुरु जी। इहदे नाल फिर बंदा दुखी हुंदा, कल्पदा मन, कदी नित नेम करन विच फिर मन थोड़ी लगेगा, दुखी होएगा, हर वेले कल्पना ही चढ़ी रहेगी, हाए इन्ना मेरे ते बोझ पै गया। जी अपनी चंदर तो बार होके पैर पसारने, जिन्ना कोल है ओदे विच गुजारा ना करना, ए तीजा कारण है बंदे दे दुखी होण दा। आखो धन गुरु रामदास जी, धन गुरु रामदास जी। अगला कारण ए भी तुसी जदों सुनोगे ना, बड़ी जिंदगी च कम आएगी गल, और जे कमी होवे वाली कढ देना, अपनी गल नूं ही सही कहना। साडे परिवारां विच इदां ही हुंदा है, साडी इत्थे हुण कई मैंबर इहो जिहे ने, कोई उहनां नूं गल समझाओ बस पैरां ते पाणी नहीं पैण दिंदे, भई मैं जो बिल्कुल ठीक सी इह गल, तुसीं नहीं समझ पा रहे, तुसीं नहीं समझ पा रहे, तुहानूं नहीं पता लगदा मैं सही हाँ बाकी सारे गलत ने। ਇਹ ਵੀ ਕਾਰਨ ਹੈ ਵੱਡਾ ਦੁਖੀ ਹੋਣ ਦਾ। ਜਦੋਂ ਬੰਦਾ ਮੈਂ ਕਰਦਾ ਨਾ, ਮੈਂ ਸਹੀ ਹਾਂ ਬਾਕੀ ਸਾਰੇ ਗਲਤ ਨੇ, ਆਪਣੀ ਗੱਲ ਨੂੰ ਹੀ ਹਰ ਵੇਲੇ ਸੱਚੀ ਕਹੀ ਜਾਣਾ, ਆਪਣੀ ਗੱਲ ਨੂੰ ਹੀ ਹਰ ਵੇਲੇ ਸਹੀ ਕਹੀ ਜਾਣਾ, ਇਹ ਵੀ ਦੁਖੀ ਹੋਣ ਦਾ ਕਾਰਨ ਹੈ। ਆਖੋ ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਮੇਰੀ ਬੇਨਤੀ ਹੈ ਪਿਆਰ ਨਾਲ ਸਾਰੇ ਆਖੋ ਨੇ ਜੀ, ਧੰਨ ਬਾਬਾ ਦੀਪ ਸਿੰਘ ਜੀ। ਹੁਣ ਨਾਲ ਨਾਲ ਕਮੀਆਂ ਚੈੱਕ ਕਰੀ ਚੱਲਿਓ, ਕਿਉਂਕਿ ਅਸੀਂ ਸੰਗਤ ਕਰਦੇ ਹਾਂ ਨਾ, ਨਿਤਾ ਪ੍ਰਤੀ ਗੁਰੂ ਜੀ ਦੀ ਗੋਦ ਵਿੱਚ ਬਹਿੰਦੇ ਹਾਂ, ਇੱਥੇ ਬਹਿ ਕੇ ਤੇ ਮੈਂ ਵੀ ਆਪਣੀਆਂ ਕਮੀਆਂ ਲੱਭਣੀਆਂ, ਤੁਸੀਂ ਵੀ ਲੱਭਣੀਆਂ ਨੇ, ਇੱਕੋ ਜਿਹੀ ਹਾਂ ਆਪਾਂ ਸਾਰੇ, ਫਰਕ ਇੰਨਾ ਹੀ ਹੈ। ਮੈਨੂੰ ਇੱਥੇ ਚੌਂਕੀਦਾਰੀ ਦਿੱਤੀ ਹੋਈ, ਤੁਸੀਂ ਹੌਕਾ ਦੇ ਰਹੇ ਹਾਂ ਜਾਗਦੇ ਰਹੋ ਦਾ, ਹਾਂ ਤੇ ਮੈਂ ਵੀ ਤੁਹਾਡੇ ਵਰਗਾ ਹੀ, ਅਸੀਂ ਸਿੱਖਣ ਵਾਸਤੇ ਬੈਠੇ ਹਾਂ। ਜੇ ਬੋਲਣ ਵਾਲਿਆਂ 'ਚ ਕੋਈ ਕਮੀ ਹੋਵੇ ਉਹ ਕੱਢਣ, ਜੇ ਸੁਣਨ ਵਾਲਿਆਂ 'ਚ ਕੋਈ ਕਮੀ ਉਹ ਕੱਢਣ। ਹੁਣ ਮੈਂ ਫਿਰ ਰਿਪੀਟ ਕਰਨੇ ਆ, ਦੇਰ ਨਾਲ ਸੌਣਾ ਤੇ ਦੇਰ ਨਾਲ ਉੱਠਣਾ। ਹੁਣ ਪਾਓ ਚਾਚੀ ਇਹ ਕਮੀ ਹੈ, ਹੈ ਤੇ ਅੱਜ ਤੋਂ ਦੂਰ ਕਰੀਏ ਨਾ, ਆਓ ਕਰੀਏ ਸਤਸੰਗ, ਆਓ ਨੇਕ ਇਨਸਾਨ ਬਣਨ ਵੱਲ ਆਪਣੇ ਕਦਮ ਵਧਾਈਏ, ਨੇਕ ਇਨਸਾਨ ਬਣਨ ਵੱਲ ਕਦਮ ਵਧਾਓ। ਸਮੇਂ ਸਿਰ ਸੌਵੋ ਤੇ ਸਮੇਂ ਸਿਰ ਉੱਠੋ, ਆਖੋ ਵਾਹਿਗੁਰੂ ਜੀ, ਵਾਹਿਗੁਰੂ ਜੀ। ਦੂਜਾ ਦੁਖੀ ਹੋਣ ਦਾ ਕਾਰਨ ਲੈਣ ਦੇਣ ਦਾ ਹਿਸਾਬ ਨਹੀਂ ਰੱਖਣਾ। ਹੁਣ ਇਹ ਜ਼ਰੂਰ ਪਾਓ ਚਾਤੀ, ਸਾਡੇ ਅੰਦਰ ਇਹ ਕਮੀ ਤੇ ਨਹੀਂ, ਹੈ ਤੇ ਦੂਰ ਕਰੋ। ਤੀਜਾ ਜਿੰਨਾ ਆਪਣੇ ਕੋਲ ਹੈ, ਜਿੰਨੀ ਸਮਰੱਥਾ ਹੈ, ਉਹਦੇ ਵਿੱਚ ਗੁਜ਼ਾਰਾ ਨਾ ਕਰਨਾ, ਚੱਦਰ ਤੋਂ ਬਾਹਰ ਪੈਰ ਪਸਾਰਨੇ। ਜੇ ਇਹ ਕਮੀ ਹੈ ਨਾ, ਇਹ ਵੀ ਕਮੀ ਨੂੰ ਦੂਰ ਕਰਨਾ। ਚੌਥਾ ਆਪਣੀ ਗੱਲ ਨੂੰ ਹੀ ਸਹੀ ਕਹਿਣਾ, ਹਰ ਵੇਲੇ ਬਸ ਮੈਂ ਹੀ ਸਹੀ ਬਾਕੀ ਗਲਤ ਨੇ। ਜੇ ਇਹ ਵੀ ਕਮੀ ਹੈ ਨਾ, ਇਹ ਕਮੀ ਨੂੰ ਵੀ ਅੱਜ ਦੂਰ ਕਰੀਏ, ਆਖੋ ਵਾਹਿਗੁਰੂ ਜੀ। ਇੱਦਾਂ ਬੋਲੋਗੇ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਪਿਆਰ ਨਾਲ ਆਖੋ ਧੰਨ ਬਾਬਾ ਦੀਪ ਸਿੰਘ ਜੀ। ਅਗਲੀ ਗੱਲ, ਅਗਲੀ ਚੀਜ਼ ਜਿਹੜੀ ਸਾਨੂੰ ਦੁਖੀ ਕਰਦੀ ਹੈ, ਸਾਡੇ ਦੁਖੀ ਹੋਣ ਦਾ ਅਗਲਾ ਕਾਰਨ ਪਤਾ ਕੀ? ਕਿਸੇ ਤੇ ਵਿਸ਼ਵਾਸ ਨਾ ਕਰਨਾ। ਕਦੀ ਪਤਨੀ ਦੇ ਉੱਤੇ ਸ਼ੱਕ ਕਰਨਾ, ਕਦੀ ਪਤੀ ਦੇ ਉੱਤੇ ਸ਼ੱਕ ਕਰਨਾ, ਕਦੀ ਬੱਚਿਆਂ ਦੇ ਉੱਤੇ ਸ਼ੱਕ ਕਰਨਾ, ਕਦੀ ਕਿਸੇ ਪਰਿਵਾਰਕ ਜੀ ਦੇ ਉੱਤੇ ਸ਼ੱਕ ਕਰਨਾ, ਇਹ ਵੀ ਸਾਡੇ ਦੁਖੀ ਹੋਣ ਦਾ ਕਾਰਨ ਹੈ। ਅਸੀਂ ਵਿਸ਼ਵਾਸ ਨਹੀਂ ਕਰਦੇ ਆਪਣੇ ਪਰਿਵਾਰਕ ਮੈਂਬਰਾਂ ਦੇ ਉੱਤੇ, ਵਿਸ਼ਵਾਸ ਨਹੀਂ ਕਰਦੇ, ਇਹ ਵੀ ਦੁਖੀ ਹੋਣ ਦਾ ਕਾਰਨ ਹੈ। ਜੇ ਪਿਤਾ ਜੀ ਨੇ ਰਿਸ਼ਤੇ ਨਾਤੇ ਦਿੱਤੇ ਆ ਨਾ, ਮੈਂ ਕਈ ਵਾਰੀ ਇਹ ਚੀਜ਼ ਕਹਿੰਦਾ, ਇਹਨਾਂ ਦੇ ਮੋਹ ਦੇ ਜਾਲ 'ਚ ਨਾ ਫਸੋ, ਪਰ ਪਿਆਰਿਓ ਨਿਭਾਉਣਾ ਤੇ ਹੈ ਨਾ ਰਿਸ਼ਤਿਆਂ ਨੂੰ। ਮਾਂ ਬਾਪ ਨੂੰ ਛੱਡ ਦਈਏ, ਬੱਚਿਆਂ ਨੂੰ ਛੱਡ ਦਈਏ, ਪਤੀ ਨੂੰ ਛੱਡ ਦਈਏ, ਪਤਨੀ ਨੂੰ ਛੱਡ ਦਈਏ, ਨਹੀਂ, ਸਾਰੇ ਰਿਸ਼ਤਿਆਂ ਨੂੰ ਤੂੰ ਨਿਭਾਉਣਾ ਨਿਭਾਉਣਾ ਤੇ ਵਿਸ਼ਵਾਸ ਨਾਲ ਨਿਭਾਉਣਾ। ਆਖੋ ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਪਿਆਰ ਨਾਲ ਆਖੋ ਨਾ ਜੀ ਧੰਨ ਬਾਬਾ ਦੀਪ ਸਿੰਘ ਜੀ। ਅਗਲਾ ਦੁਖੀ ਹੋਣ ਦਾ ਕਾਰਨ ਪਤਾ ਕੀ ਹੈ? ਸਾਡਾ ਬਿਨਾਂ ਮੰਗਿਆਂ ਆਪਣੀਆਂ ਸਲਾਹਾਂ ਦੇਈ ਜਾਣੀਆਂ। ਕਈ ਵਾਰੀ ਸਾਡੇ ਇਰਦ ਗਿਰਦ ਇਹੋ ਜਿਹੇ ਬੰਦੇ ਹੁੰਦੇ ਨੇ, ਅਸੀਂ ਉਹਨਾਂ ਕੋਲੋਂ ਸਲਾਹ ਮੰਗਦੇ ਨਹੀਂ, ਬਸ ਸਲਾਹ ਦੇਈ ਜਾਣ, ਇੱਦਾਂ ਨਹੀਂ, ਇੱਦਾਂ ਕਰ ਲਓ, ਇੱਦਾਂ ਨਹੀਂ, ਇੱਦਾਂ ਕਰ, ਉਹਨਾਂ ਦੀ ਫਿਰ ਵੈਲਿਊ ਨਹੀਂ ਪੈਂਦੀ। ਜਦੋਂ ਵੈਲਿਊ ਨਾ ਪਵੇ ਫਿਰ ਕਲਪਦੇ ਨੇ, ਮੇਰੀ ਗੱਲ ਨਹੀਂ ਮੰਨੀ ਗਈ ਜੀ। ਬਿਨਾਂ ਮੰਗਿਆਂ ਸਲਾਹ ਦੇਣੀ, ਇਹ ਵੀ ਬੰਦੇ ਦਾ ਦੁਖੀ ਹੋਣ ਦਾ ਕਾਰਨ ਹੈ। ਮੈਂ ਤਾਂ ਕਰਕੇ ਕਾਰਨ ਬੋਲ ਰਿਹਾ, ਜੇ ਸਾਡੇ ਅੰਦਰ ਕਮੀਆਂ ਹੋਣ ਤੇ ਇਹ ਕਮੀਆਂ ਕੱਢੀ ਜਾਇਓ ਜੀ। ਤੇ ਅਗਲਾ ਦੁਖੀ ਹੋਣ ਦਾ ਕਾਰਨ ਪਤਾ ਕੀ? ਬਿਨਾਂ ਕਿਸੇ ਚੰਗੇ ਕੰਮ ਤੋਂ ਝੂਠ ਬੋਲਣਾ। ਕਈ ਵਾਰੀ ਵੇਖੋ, ਝੂਠ ਬੋਲਣਾ ਵੀ ਚੰਗਾ ਬਣ ਜਾਂਦਾ ਤੇ ਕਈ ਵਾਰੀ ਸੱਚ ਬੋਲਣ ਦੀ ਵੀ ਸਜ਼ਾ ਮਿਲ ਜਾਂਦੀ ਹੈ। ਉਦਾਂ ਸਾਡਾ ਜੀਵਨ ਹਰ ਵੇਲੇ ਸੱਚਾਈ ਭਰਿਆ ਹੋਵੇ, ਪਰ ਉਹ ਸੱਚ, ਜਿਸ ਸੱਚ ਦੇ ਨਾਲ ਕਿਸੇ ਨੂੰ ਸਜ਼ਾ ਮਿਲ ਗਈ, ਕਿਸੇ ਦਾ ਘਰ ਉੱਜੜ ਗਿਆ, ਕਿਸੇ ਦਾ ਘਰ ਬਰਬਾਦ ਹੋ ਗਿਆ, ਉੱਥੇ ਝੂਠ ਬੋਲਦੇ, ਮੈਨੂੰ ਨਹੀਂ ਪਤਾ ਜੀ, ਇੰਨਾ ਹੀ ਕਹਿਣਾ, ਮੈਨੂੰ ਨਹੀਂ ਪਤਾ ਚੀਜ਼ ਬਾਰੇ, ਅਗਲੇ ਦਾ ਘਰ ਬਚ ਜਾਏਗਾ। ਕਈ ਥਾਵਾਂ ਦੇ ਉੱਤੇ ਝੂਠ ਬੋਲਣ ਤੇ ਵੀ ਗੁਰੂ ਦੀ ਖੁਸ਼ੀ ਮਿਲ ਜਾਂਦੀ, ਸੱਚ ਬੋਲਣ ਦੀ ਵੀ ਸਜ਼ਾ ਮਿਲ ਜਾਂਦੀ ਹੈ। ਬਿਨਾਂ ਚੰਗੇ ਕੰਮ ਤੋਂ ਜੇ ਤੂੰ ਝੂਠ ਬੋਲਦਾ ਨਾ, ਬਿਨਾਂ ਚੰਗੇ, ਹੁਣ ਮੰਨ ਲਓ ਮੈਂ ਹੀ ਹਾਂ, ਮੈਨੂੰ ਪਤਾ ਫਲਾਣਾ ਬੰਦਾ ਮੇਰੇ ਕੋਲ ਆਇਆ, ਉਹਨੇ ਮੇਰਾ ਇੱਕ ਘੰਟੇ ਦਾ ਸਮਾਂ ਨਿੰਦਿਆ ਵਿੱਚ ਬਤੀਤ ਕਰਾਉਣਾ, ਹੁਣ ਮੈਂ ਉਹਨੂੰ ਮਾੜਾ ਜਿੰਨਾ ਇੰਨਾ ਹੀ ਕਹਿ ਦਿੱਤਾ ਬਈ ਮੇਰਾ ਨਿਤਨੇਮ ਦਾ ਸਮਾਂ ਹੋ ਰਿਹਾ, ਅਸੀਂ ਕੱਲ੍ਹ ਮਿਲਾਂਗੇ, ਜਾਂ ਉਹਨੂੰ ਬਹਾਨਾ ਪਾ ਦਿੱਤਾ, ਮੈਂ ਕਿਸੇ ਨਾਲ ਜ਼ਰੂਰੀ ਫੋਨ 'ਤੇ ਗੱਲ ਕਰਨੀ ਹੈ ਜੀ, ਤੁਸੀਂ ਕੱਲ੍ਹ ਮੈਨੂੰ ਮਿਲਿਓ, ਕੱਲ੍ਹ ਤੁਹਾਡੇ ਨਾਲ ਗੱਲਬਾਤ। ਹੁਣ ਇਹ ਨਿਕਾਹ ਜਿਹਾ ਬੋਲਿਆ ਝੂਠ ਤੇਰਾ ਸੱਚ ਤੋਂ ਵੀ ਵੱਡਾ, ਕਿਉਂ? ਤੂੰ ਆਪਣੇ ਸਵਾਸਾਂ ਨੂੰ ਸੰਭਾਲਣ ਦੇ ਲਈ ਬੋਲਿਆ ਝੂਠ, ਕਿ ਮੇਰੇ ਸਵਾਸ ਅਜਾਇਆ ਨਾ ਜਾਣ, ਮੈਨੂੰ ਇਹ ਕਿਤੇ ਗਲਤ ਪਾਸੇ ਨਾ ਲਾ ਦੇਵੇ। ਤਾਂ ਹੀ ਤੇ ਕਬੀਰ ਸਾਹਿਬ ਨੇ ਵੀ ਕਿਹਾ ਨਾ, ਕਬੀਰ ਸਾਖਤ ਸੰਗ ਨਾ ਕੀਜੀਏ, ਦੂਰੇ ਜਾਈਏ ਭਾਗ, ਦੂਰੋਂ ਹੀ ਭੱਜ ਜਾ, ਦੂਰੋਂ ਹੀ ਭੱਜ ਜਾ। ਕਬੀਰ ਸਾਹਿਬ, ਮੈਂ ਉਹਨੂੰ ਵੇਖ ਲਿਆ ਪਰ ਦੂਰੋਂ ਭੱਜ ਜਾ, ਕਹਿੰਦੇ ਹਾਂ ਦੂਰੋਂ ਹੀ ਭੱਜ ਜਾ, ਵੇਖ ਕੇ ਕਿਤੇ ਇਹ ਨਾ ਹੋਵੇ ਉਹਦੇ ਉਸ ਪਾਪ ਦਾ ਛੱਟਾ ਤੇਰੇ ਉੱਤੇ ਵੀ ਪੈ ਜਾਵੇ। ਆਖੋ ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਪਿਆਰ ਨਾਲ ਆਖੋ ਨੇ ਜੀ ਧੰਨ ਬਾਬਾ ਦੀਪ ਸਿੰਘ ਜੀ। ਇਹ ਅਗਲਾ ਸਾਡਾ ਦੁਖੀ ਹੋਣ ਦਾ ਵੱਡਾ ਕਾਰਨ ਹੈ ਕਿ ਬਿਨਾਂ ਚੰਗੇ ਕੰਮ ਤੋਂ ਝੂਠ ਬੋਲੀ ਜਾਣਾ, ਬਿਨਾਂ ਵਜ੍ਹਾ ਤੋਂ ਹੀ। ਤੇ ਅਗਲਾ ਕਾਰਨ ਪਤਾ ਕੀ ਹੈ ਦੁਖੀ ਹੋਣ ਦਾ? ਕੋਈ ਵੀ ਕੰਮ ਟਾਈਮ ਤੇ ਨਾ ਕਰਨਾ। ਅਸੀਂ ਟਾਈਮ ਸਿਰ ਕੰਮ ਨਹੀਂ ਕਰਦੇ ਆਪਣੇ, ਸੱਚੀ ਗੱਲ ਹੈ, ਅਸੀਂ ਕੰਮਾਂ ਨੂੰ ਟਾਲਦੇ ਹਾਂ। ਅੱਛਾ ਹੁਣ ਨਹੀਂ, ਘੰਟੇ ਬਾਅਦ ਕਰ ਲਾਂਗੇ, ਹੁਣ ਨਹੀਂ ਕੱਲ੍ਹ ਕਰ ਲਾਂਗੇ, ਕੱਲ੍ਹ ਨਹੀਂ ਪਰਸੋਂ ਕਰ ਲਾਂਗੇ, ਅੱਛਾ ਕੋਈ ਨਹੀਂ ਅਜੇ ਤਾਂ ਟਾਈਮ ਪਿਆ ਹੀ ਹੈ। ਇੱਥੋਂ ਤੱਕ ਕਈ ਵਾਰੀ ਅਸੀਂ ਆਪਣਾ ਨਿਤਨੇਮ ਵੀ ਸਮੇਂ ਸਿਰ ਨਹੀਂ ਕਰਦੇ, ਚੱਲ ਕੋਈ ਨਹੀਂ 5 ਵਜੇ ਅੱਗੇ ਮੈਂ ਰੋਜ਼ ਕਰਦਾ, ਅੱਜ ਜੇ 8 ਵਜੇ ਕਰ ਲਾਂਗਾ, ਕੀ ਫਰਕ ਪੈ ਜਾਏਗਾ? ਬਾਬੇ ਨੂੰ ਵੀ ਤੈਨੂੰ ਜ਼ਰੂਰ ਪੈਣਾ ਹੀ। ਆਖੋ ਵਾਹਿਗੁਰੂ ਜੀ। ਕੀਰਤਨ ਸ਼ੁਰੂ ਕਰਨ ਦਾ ਟਾਈਮ ਹੈ 12 ਵਜੇ ਦਾ, ਤੂੰ ਸ਼ੁਰੂ ਕਰੇ 2:15 ਵਜੇ, ਟਾਈਮ ਦੀ ਕਦਰ ਨਾ ਕਰੇ ਗੱਲ ਨਹੀਂ ਬਣਨੀ। ਹਰਿਮੰਦਰ ਸਾਹਿਬ ਵੇਖੋ, ਇੱਕ ਇੱਕ ਮਿੰਟ ਦਾ ਸਿਸਟਮ ਬਣਿਆ ਹੋਇਆ। ਜੇ ਹਰਿਮੰਦਰ ਸਾਹਿਬ ਕਿਸੇ ਜੱਥੇ ਨੇ ਮੰਨ ਲਓ 12 ਸ਼ੁਰੂ ਕਰਨਾ ਤੇ 12 ਹੀ ਕਰਨਾ, ਇੱਕ ਸਮਾਪਤੀ ਤੇ ਇੱਕ ਹੀ ਕਰਨੀ ਹੈ। ਅਸੀਂ ਸਮੇਂ ਦੀ ਕਦਰ ਨਹੀਂ ਕਰਦੇ।
ਸਮੇਂ ਦੀ ਕਦਰ ਕਰਿਆ ਕਰੋ। ਮੇਰਾ ਇਹ ਸੁਭਾਅ ਹੈ, ਮੈਨੂੰ ਬੜਾ ਫੀਲ ਹੁੰਦਾ ਜਦੋਂ ਸਮੇਂ ਤੋਂ ਲੇਟ ਕੋਈ ਕੰਮ ਹੋ ਗਿਆ। ਸ਼ੁਰੂ ਦਾ ਇੱਕ ਸੁਭਾਅ ਬਣਾਇਆ, ਸਮੇਂ ਸਿਰ ਸ਼ੁਰੂ ਕਰੋ, ਸਮੇਂ ਸਿਰ ਸਮਾਪਤੀ ਕਰੋ, ਸਾਰੇ ਕੰਮ ਸਿਸਟਮ ਨਾਲ ਹੋਣ, ਫਿਰ ਉਹਦਾ ਰਸ ਹੀ ਕੁਝ ਹੋਰ ਹੈ। ਵਕਤ ਦੀ ਅੱਜ ਤੁਸੀਂ ਪਰਵਾਹ ਨਹੀਂ ਨਾ ਕਰੋਗੇ, ਕੱਲ੍ਹ ਨੂੰ ਵਕਤ ਵੀ ਤੁਹਾਡੀ ਪਰਵਾਹ ਨਹੀਂ ਕਰੇਗਾ। ਸਮੇਂ ਦੀ ਕਦਰ ਕਰਿਆ ਕਰੋ, ਤੇ ਜਿਹੜਾ ਕੰਮ ਅੱਜ ਕਰਨਾ ਨਾ ਹੁਣੇ ਕਰ ਲਓ, ਹੁਣੇ ਕੱਲ੍ਹ ਤੇ ਨਾ ਪਾਓ, ਹੁਣੇ ਕਰ। ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਪ, ਹੁਣੇ ਕਰ ਹੁਣੇ। ਇਹ ਨਾ ਹੋਵੇ ਪਿਆਰਿਆ, ਆ ਜਿਹੜਾ ਢਾਈ ਗਿੱਠਾਂ ਦਾ ਸਾਹ ਅੰਦਰ ਗਿਆ ਬਾਹਰ ਆਵੇ ਨਾ, ਤੇ ਜਿਹੜਾ ਤੂੰ ਚੰਗਾ ਕੰਮ ਸੋਚਿਆ ਉਹ ਕਰ ਹੀ ਨਾ ਪਾਵੇਂ। ਆਖੋ ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਪਿਆਰ ਨਾਲ ਆਖੋ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਫਿਰ ਆਖੋ ਧੰਨ ਬਾਬਾ ਦੀਪ ਸਿੰਘ ਜੀ। ਕੋਈ ਵੀ ਕੰਮ ਟਾਈਮ ਸਿਰ ਨਾ ਕਰਨਾ ਇਹ ਵੀ ਦੁਖੀ ਹੋਣ ਦਾ ਕਾਰਨ ਹੈ। ਫਿਰ ਬੰਦੇ ਦੇ ਉੱਤੇ ਨਾ ਉਹ ਕੰਮ ਦਾ ਬੋਝ ਪਿਆ ਰਹਿੰਦਾ, ਅਜੇ ਮੈਂ ਕੀਤਾ ਨਹੀਂ, ਅਜੇ ਮੈਂ ਕੀ, ਉਹ ਕਰ ਲੈ। ਤੂੰ ਬੋਝ ਕਿਉਂ ਬਣਾਇਆ, ਸਟ੍ਰੈਸ ਕਿਉਂ ਬਣਾ ਲਈ ਇਸ ਚੀਜ਼ ਦੀ ਤੂੰ ਆਪਣੇ ਅੰਦਰ। ਕੋਈ ਵੀ ਕੰਮ ਉਹਨੂੰ ਸਮੇਂ ਸਿਰ ਕਰੋ, ਸਮੇਂ ਸਿਰ ਸਿਸਟਮ ਨਾਲ ਕਰੋ, ਤੇ ਅਗਲਾ ਦੁਖੀ ਹੋਣ ਦਾ ਕਾਰਨ ਪਤਾ ਕੀ ਹੈ, ਬੀਤੇ ਸੁੱਖ ਜਾਂ ਬੀਤੇ ਸਮੇਂ ਦੇ ਬਾਰੇ ਵਾਰ ਵਾਰ ਸੋਚੀ ਜਾਣਾ। ਜਿਹੜਾ ਸਮਾਂ ਬੀਤ ਗਿਆ ਨਾ, ਬੰਦਾ ਕਈ ਵਾਰੀ ਉਸ ਸਮੇਂ ਨੂੰ ਵਾਰ ਵਾਰ ਸੋਚੀ ਜਾਂਦਾ, ਵਾਰ ਵਾਰ ਆਏ ਇਦਾਂ ਦਾ ਉਹ ਸਮਾਂ ਹੁੰਦਾ ਸੀ, ਉਹ ਚੰਗਾ ਹੈ ਮਾੜਾ, ਜਿਹੋ ਜਿਹਾ ਵੀ। ਕਈ ਵਾਰੀ ਬੰਦਾ ਨਾ ਪਾਸਟ ਵਿੱਚ ਜੀਣਾ ਸ਼ੁਰੂ ਕਰ ਦਿੰਦਾ, ਜਦੋਂ ਪਾਸਟ ਵਿੱਚ ਜਾਂਦਾ ਨਾ ਫਿਰ ਦੁਖੀ ਹੁੰਦਾ। ਪ੍ਰੈਜੈਂਟ ਵਿੱਚ ਜੀਵੋ, ਆਹ ਅਸੀਂ ਹੁਣ ਪ੍ਰੈਜੈਂਟ ਵਿੱਚ ਜੀਵੀਏ, ਅਸੀਂ ਕੀ ਕਰ ਰਹੇ ਹਾਂ, ਗੁਰੂ ਦੀ ਗੋਦੀ 'ਚ ਬੈਠੇ ਹਾਂ, ਬਾਪੂ ਜੀ ਦੀ ਹਜ਼ੂਰੀ 'ਚ ਬੈਠੇ ਹਾਂ, ਇਹਦੇ ਤੋਂ ਵੱਡਾ ਹੋਰ ਸੁੱਖ ਕਿਹੜਾ ਹੋ ਸਕਦਾ। ਇਹ ਸ਼ੁਕਰ ਨਹੀਂ ਤੇ ਹੋਰ ਕੀ ਹੈ, ਸ਼ੁਕਰ ਨਹੀਂ ਤੇ ਹੋਰ ਕੀ ਹੈ। ਕਈ ਹਸਪਤਾਲਾਂ 'ਚ ਰੁਲਦੇ ਹੋਣਗੇ, ਬਾਬੇ ਨੇ ਸਾਨੂੰ ਆਪਣੀ ਗੋਦ 'ਚ ਬਿਠਾ ਲਿਆ, ਸ਼ੁਕਰ ਨਾ ਕਰੀਏ ਤੇ ਹੋਰ ਕੀ ਕਰੀਏ। ਸੱਚੀ ਗੱਲ ਹੈ ਨਾ, ਆਖੋ ਧੰਨ ਗੁਰੂ ਰਾਮਦਾਸ ਜੀ ਤੁਹਾਡਾ ਸ਼ੁਕਰ ਹੈ, ਬਾਬਾ ਦੀਪ ਸਿੰਘ ਜੀ ਤੁਹਾਡਾ ਸ਼ੁਕਰ ਹੈ। ਹਮੇਸ਼ਾ ਪ੍ਰੈਜ਼ੈਂਟ ਦੇ ਵਿੱਚ ਜੀਵੋ, ਪਾਸਟ ਦੇ ਸੁੱਖ ਨੂੰ, ਪਾਸਟ ਦੇ ਦੁੱਖ ਨੂੰ, ਬੀਤੇ ਹੋਏ ਸਮੇਂ ਨੂੰ ਵਾਰ ਵਾਰ ਚੇਤੇ ਨਾ ਕਰੋ, ਉਹ ਸਮਾਂ ਤੁਹਾਨੂੰ ਦੁਖੀ ਕਰੇਗਾ, ਦੁਖੀ ਹਾਂਜੀ। ਆਖੋ ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਅਗਲਾ ਪਿਆਰੇ, ਉਹ ਸਾਡਾ ਦੁਖੀ ਹੋਣ ਦਾ ਕਾਰਨ ਪਤਾ ਕੀ ਹੈ, ਹਮੇਸ਼ਾ ਆਪਣੇ ਲਈ ਸੋਚਣਾ, ਮੇਰਾ ਸਿਸਟਮ ਸਹੀ ਹੋਣਾ ਚਾਹੀਦਾ, ਦੂਜੇ ਦਾ ਵਿਗੜਦਾ ਵਿਗੜ ਜੇ ਕੀ ਫਰਕ ਪੈਣਾ। ਇੱਦਾਂ ਹੁੰਦਾ ਹੈ ਕਈ, ਤੁਸੀਂ ਆਪਣੇ ਇਰਦ ਗਿਰਦ ਵੇਖਦੇ ਹੋਵੋਗੇ, ਹਮੇਸ਼ਾ ਆਪਣੇ ਬਾਰੇ ਸੋਚਦੇ ਨੇ, ਆਪਣਾ ਫਾਇਦਾ, ਦੂਜੇ ਦਾ ਨੁਕਸਾਨ ਹੁੰਦਾ ਹੋ ਜੇ। ਇਹ ਮੇਰੀ ਬੇਨਤੀ, ਇਹੋ ਜਿਹਾ ਇਨਸਾਨ ਕਦੀ ਵੀ ਸੁਖੀ ਹੋ ਹੀ ਨਹੀਂ ਸਕਦਾ, ਜਿਹੜਾ ਹਰ ਵੇਲੇ ਆਪਣੇ ਬਾਰੇ ਸੋਚਦਾ, ਦੂਜਿਆਂ ਨੂੰ ਦੁਖੀ ਕਰਕੇ ਵੀ ਸੁੱਖ ਲੈਣ ਦਾ ਯਤਨ ਕਰਦਾ, ਉਹ ਕਦੀ ਵੀ ਸੁਖੀ ਹੋ ਹੀ ਨਹੀਂ ਸਕਦਾ। ਸਾਨੂੰ ਤੇ ਮਹਾਰਾਜ ਜੀ ਪਿਤਾ ਜੀ ਨੇ ਆਹ ਨਹੀਂ ਸਿਖਾਇਆ, ਸਾਨੂੰ ਤੇ ਸਿਖਾਇਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ। ਮੈਨੂੰ ਸੁੱਖ ਮਿਲੇ ਨੇ ਦਾਤਿਆ, ਦੂਜਿਆਂ ਨੂੰ ਵੀ ਮਿਲਣ, ਜਿਹੜੇ ਮੈਨੂੰ ਦੁੱਖ ਮਿਲੇ ਉਹ ਦੂਜਿਆਂ ਨੂੰ ਨਾ ਕਦੀ ਮਿਲਣ, ਸਾਨੂੰ ਤੇ ਆਹ ਸਿਖਾਇਆ। ਜੋ ਅੱਜ ਮੇਰੇ ਤੇ ਦੁੱਖ ਆਇਆ ਨਾ, ਮੇਰੇ ਗੁਆਂਢੀ ਤੇ ਨਾ ਆਵੇ, ਜਿਹੜਾ ਸੁੱਖ ਹੈ ਨਾ ਮੇਰੇ ਕੋਲ, ਇਹ ਭਾਵੇਂ ਸਾਰਿਆਂ ਨੂੰ ਭੇਜ, ਜਿੱਦਾਂ ਮੈਨੂੰ ਖੁਸ਼ ਰੱਖਿਆ ਹੀ, ਮੇਰੇ ਗੁਆਂਢੀ ਨੂੰ ਵੀ ਰੱਖ, ਦੂਜੇ ਨੂੰ ਵੀ ਰੱਖ, ਮੇਰੇ ਬੱਚਿਆਂ ਨੂੰ ਵੀ ਰੱਖ, ਮੇਰੇ ਪਰਿਵਾਰ ਨੂੰ ਵੀ ਰੱਖ, ਮੇਰੇ ਭਰਾ ਨੂੰ ਵੀ ਰੱਖ। ਪਰ ਜਿਹੜਾ ਦੁੱਖ ਦਾ ਸਮਾਂ ਮੇਰੇ ਤੇ ਆਇਆ ਨਾ, ਇਹ ਭੁੱਲ ਕੇ ਵੀ ਕਿਸੇ ਤੇ ਨਾ ਆਵੇ। ਸਾਨੂੰ ਗੁਰਮਤ ਨੇ ਆਹ ਸਿਖਾਇਆ, ਤੇਰੇ ਭਾਣੇ ਸਰਬਤ ਦਾ, ਸਾਰੇ ਆਖੋ ਤੇਰੇ ਭਾਣੇ ਸਰਬਤ ਦਾ ਭਲਾ, ਫਿਰ ਆਖੋ ਤੇਰੇ ਭਾਣੇ ਸਰਬਤ ਦਾ ਭਲਾ। ਦੋ ਕਿ ਤਿੰਨ ਕਾਰਨ ਮੈਂ ਹੋਰ ਬੋਲਣੇ ਨੇ, ਧਿਆਨ ਨਾਲ ਸੁਣੀ ਜਾਇਓ। ਅੱਜ ਇਹ ਪਰਿਵਾਰਕ ਮੀਟਿੰਗ ਵਿੱਚ ਇਹੋ ਜਿਹੀਆਂ ਗੱਲਾਂ ਚੱਲ ਪਈਆਂ ਨੇ, ਬੜੀਆਂ ਜ਼ਿੰਦਗੀ ਦੇ ਵਿੱਚ ਕੰਮ ਆਉਣਗੀਆਂ ਬੜੀਆਂ, ਔਰ ਇਹ ਗੱਲਾਂ ਨੂੰ ਧਿਆਨ ਨਾਲ ਸੋਚਿਓ ਘਰ ਵਿੱਚ ਜਾ ਕੇ, ਤੇ ਜਿੱਥੇ ਕਮੀ ਹੋਵੇ ਉਹ ਕਮੀ ਨੂੰ ਕੱਢੀ ਜਾਇਓ। ਅਗਲਾ ਸਾਡਾ ਦੁਖੀ ਹੋਣ ਦਾ ਵੱਡਾ ਕਾਰਨ ਪਤਾ ਕਿ ਰਿਸ਼ਤਿਆਂ ਦੀ ਕਦਰ ਨਾ ਕਰਨਾ, ਅਸੀਂ ਰਿਸ਼ਤਿਆਂ ਦੀ ਕਦਰ ਨਹੀਂ ਕਰਦੇ। ਜੇ ਮਾਂ ਏ ਮਾਂ ਦਾ ਕਦੀ ਸਤਿਕਾਰ ਨਹੀਂ ਕਰਦੇ, ਬਾਪੂ ਏ ਬਾਪੂ ਨੂੰ ਟੁੱਟ ਟੁੱਟ ਕੇ ਪੈਂਦੇ ਆ, ਜੇ ਪਤਨੀ ਏ ਪਤਨੀ ਨੂੰ ਅਸੀਂ ਇੱਜ਼ਤ ਦਿੱਤੀ ਕਦੀ ਕੋਈ ਨਹੀਂ, ਕਈ ਵਾਰੀ ਪਤਨੀ ਨੇ ਪਤੀ ਨੂੰ ਇੱਜ਼ਤ ਨਹੀਂ ਦਿੱਤੀ। ਬੱਚੇ ਅੱਜ ਸਾਨੂੰ ਮਿਲ ਗਏ ਨੇ,
ਬੱਚਿਆਂ ਨੂੰ ਅਸੀਂ ਗੱਲ ਗੱਲ ਦੇ ਉੱਤੇ ਟੁੱਟ ਟੁੱਟ ਕੇ ਪਈ ਜਾਂਦੇ ਹਾਂ, ਕਦਰ ਨਹੀਂ ਕਰਦੇ ਰਿਸ਼ਤਿਆਂ ਦੀ। ਉਹਨਾਂ ਕੋਲੋਂ ਪੁੱਛ ਕੇ ਵੇਖੋ ਪਿਆਰਿਓ, ਜਿਨ੍ਹਾਂ ਦੇ ਘਰ ਬੱਚੇ ਹੈ ਹੀ ਨਹੀਂ, ਔਲਾਦ ਹੈ ਹੀ ਨਹੀਂ, ਤਰਸਦੇ ਨੇ ਔਲਾਦ ਲਈ, ਉਹਨਾਂ ਕੋਲੋਂ ਕਦੀ ਪੁੱਛ ਕੇ ਵੇਖੋ। ਉਹਨਾਂ ਕੋਲੋਂ ਕਦੀ ਪੁੱਛ ਕੇ ਵੇਖੋ ਜਿਹਦੀ ਪਤਨੀ ਮਰ ਚੁੱਕੀ ਹੈ, ਪਤੀ ਇਕੱਲਾ, ਬੱਚੇ ਵੀ ਅੱਜ ਪੁੱਛ ਨਹੀਂ ਰਹੇ, ਉਹਨੂੰ ਪਤਾ ਲੱਗਦਾ ਪਤਨੀ ਦੀ ਕਦਰ ਕੀ ਹੈ। ਜਰਾ ਉਹਦੇ ਕੋਲੋਂ ਪੁੱਛ ਕੇ ਵੇਖੋ, ਪਤੀ ਦਾ ਸਾਇਆ ਸਿਰ ਤੋਂ ਉੱਠ ਗਿਆ, ਪਤਨੀ ਵਿਧਵਾ ਹੋ ਗਈ ਤੇ ਸਾਰੀ ਜ਼ਿੰਦਗੀ ਬੱਚਿਆਂ ਨੂੰ ਪਾਲਣ ਦੇ ਲਈ ਕਦੀ ਕਿਸੇ ਦੇ ਘਰ ਦਾ ਕੰਮ ਕਰ ਰਹੀ, ਕਦੀ ਕਿਸੇ ਦੇ ਘਰ ਦਾ ਕੰਮ ਕਰ ਰਹੀ, ਪੁੱਛ ਕੇ ਉਹਨਾਂ ਕੋਲੋਂ ਵੇਖੋ। ਅਸੀਂ ਰਿਸ਼ਤਿਆਂ ਦੀ ਕਦਰ ਨਹੀਂ ਕਰਦੇ, ਰਿਸ਼ਤਿਆਂ ਦੀ ਕਦਰ ਕਰਿਆ ਕਰੋ। ਜੋ ਪਰਮੇਸ਼ਰ ਨੇ ਸਾਨੂੰ ਰਿਸ਼ਤੇ ਦਿੱਤੇ ਆ ਨਾ, ਉਹਨਾਂ ਦੀ ਕਦਰ ਕਰੀਏ। ਮੈਂ ਜਿਵੇਂ ਪਹਿਲੇ ਆਖਿਆ, ਇਹਨਾਂ ਦੇ ਮੋਹ ਦੇ ਜਾਲ ਚ ਨਹੀਂ ਫਸਣਾ, ਪਰ ਜੋ ਪਰਮੇਸ਼ਰ ਨੇ ਰਿਸ਼ਤੇ ਕੰਢ ਦਿੱਤੇ ਨੇ ਉਹਨਾਂ ਨੂੰ ਨਿਭਾਉਣਾ ਵੀ ਤੇ ਤੂੰ ਹੈ ਨਾ। ਜੇ ਉਹਨਾਂ ਦੇ ਨਿਭਾਉਣ ਵਾਲੇ ਕਾਰਜ ਤੋਂ ਤੂੰ ਭੱਜੇਗਾ ਨਾ, ਭਾਵੇਂ ਜਿੰਨੀ ਮਰਜ਼ੀ ਬਾਣੀ ਪੜ ਲੈ, ਕਦੀ ਬਾਣੀ ਤੈਨੂੰ ਸੁੱਖ ਦੇ ਹੀ ਨਹੀਂ ਸਕਦੀ। ਮਹਾਰਾਜ ਕਹਿੰਦੇ, ਜਿਹੜੀਆਂ ਡਿਊਟੀਆਂ ਮੈਂ ਲਾਈਆਂ ਉਹ ਤੇ ਤੇਰੇ ਕੋਲੋਂ ਨਿਭਾਈਆਂ ਨਹੀਂ ਗਈਆਂ, ਜਿਹੜੀਆਂ ਮੈਂ ਤੈਨੂੰ ਜ਼ਿੰਮੇਵਾਰੀਆਂ ਦਿੱਤੀਆਂ ਉਹ ਤੇ ਤੇਰੇ ਕੋਲੋਂ ਨਿਭਾਈਆਂ ਨਹੀਂ ਗਈਆਂ। ਤੇਰੇ ਕੀਤੇ ਸੁਖਮਨੀ ਸਾਹਿਬ ਦੇ ਪਾਠ ਕੀ ਚੱਲਣਗੇ ਭਾਈ? ਮਾਂ ਤੇਰੀ ਰੁੱਲ ਰਹੀ ਹੈ, ਬਾਪ ਤੇਰਾ ਰੁੱਲ ਰਿਹਾ, ਭਰਾ ਤੇਰਾ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਤੂੰ ਗੁਟਕਾ ਸਾਹਿਬ ਲੈ ਕੇ ਬਾਣੀ ਪੜੀ ਜਾ ਰਿਹਾ ਹੈ ਜੀ। ਮਹਾਰਾਜ ਕਹਿੰਦੇ ਨਹੀਂ, ਰਿਸ਼ਤਿਆਂ ਦੀ ਕਦਰ ਕਰ ਰੱਖੋ। ਵਾਹਿਗੁਰੂ ਜੀ, ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਸਾਰੇ ਆਖੋ ਨਾ ਜੀ, ਧੰਨ ਬਾਬਾ ਦੀਪ ਸਿੰਘ ਜੀ। ਫਿਰ ਆਖੋ ਧੰਨ ਬਾਬਾ ਦੀਪ ਸਿੰਘ। ਰਿਸ਼ਤਿਆਂ ਦੀ ਕਦਰ ਕਰਿਆ ਕਰੋ ਜੀ। ਜੋ ਪਰਮੇਸ਼ਰ ਨੇ ਡਿਊਟੀਆਂ ਲਾਈਆਂ ਉਹ ਡਿਊਟੀਆਂ ਨੂੰ ਨਿਭਾਓ, ਜਿੰਨਾ ਨਿਭਾ ਸਕਦੇ, ਜਿੰਨਾ ਦਿਲ ਦਾ ਜ਼ੋਰ ਲਾ ਕੇ ਐਂਡ ਤੱਕ ਨਿਭਾਓ, ਨਿਭਾਓ ਜਿਵੇਂ ਵੀ ਨਿਭਾ ਸਕਦੇ ਨਿਭਾਓ। ਰਿਸ਼ਤਿਆਂ ਨੂੰ ਇਗਨੋਰ ਨਾ ਕਰੋ। ਅਗਲਾ ਸਾਡਾ ਦੁਖੀ ਹੋਣ ਦਾ ਵੱਡਾ ਕਾਰਨ ਕਦੇ ਕਿਸੇ ਲਈ ਕੁਝ ਨਾ ਕਰਨਾ। ਅਸੀਂ ਕਈ ਵਾਰੀ ਆਪਣੇ ਲਈ ਸਭ ਕੁਝ ਕਰਦੇ ਹਾਂ, ਪਰ ਦੂਜਿਆਂ ਦੀ ਭਲਾਈ ਲਈ ਕੁਝ ਨਹੀਂ ਕਰਦੇ। ਜੇ ਮਨੁੱਖਾ ਦੇਹੀ ਮਿਲੀ ਹੈ ਨਾ, ਆਪਣੇ ਲਈ ਕਰ ਰਹੇ ਹਾਂ ਤੇ ਕੀ ਵੱਡਾ ਕਰ ਰਹੇ ਹਾਂ। ਨਿੱਕੀ ਜੀ ਕੀੜੀ ਵੀ ਆਪਣੀ ਰੋਜ਼ੀ ਰੋਟੀ ਦਾ ਪ੍ਰਬੰਧ ਕਰ ਲੈਂਦੀ ਹੈ, ਤੇ ਮਨੁੱਖਾ ਜਨਮ ਧਾਰ ਕੇ ਤੂੰ ਰੋਟੀ ਦੇ ਚੱਕਰਾਂ 'ਚ ਪਿਆ ਰਿਹਾ, ਫਿਰ ਤੇਰੇ ਵਿੱਚ ਤੇ ਉਸ ਨਿੱਕੀ ਜੀ ਕੀੜੀ 'ਚ ਕੀ ਫਰਕ ਹੈ? ਆਖੋ ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ। ਜੇ ਇਨਸਾਨੀ ਜਾਮਾ ਪਾਇਆ ਹੀ ਨਾ ਪਰਮੇਸ਼ਰ ਨੇ, ਇਹ ਜਾਮਾ ਮਨੁੱਖਾ ਦੇਹੀ ਤੈਨੂੰ ਦਿੱਤੀ ਏ, ਉਹ ਦੂਜਿਆਂ ਲਈ ਵੀ ਕੁਝ ਕਰਕੇ ਜਾ, ਦੂਜਿਆਂ ਲਈ ਵੀ। ਅਸੀਂ ਕਿਸੇ ਸਰਾਂ ਦੇ ਵਿੱਚ ਰੁਕੇ ਹੋਈਏ ਨਾ, ਸਰਾਂ ਦੇ ਵਿੱਚ ਜਾਣ ਲੱਗਿਆਂ ਗੰਧ ਪਾ ਕੇ ਜਾਈਏ, ਚਿੱਦਣਾ ਵੀ ਸੰਭਾਲ ਕੇ ਨਾ ਜਾਈਏ, ਸੈਟਿੰਗ ਜੋ ਉੱਥੋਂ ਦੇ ਕਮਰੇ ਦੀ ਸੀ ਉਹਨੂੰ ਵਿਗਾੜ ਕੇ ਜਾਈਏ ਨਾ, ਸਰਾਂ ਵਾਲੇ ਜਦੋਂ ਕਮਰਾ ਠੀਕ ਕਰਨ ਆਉਣਗੇ ਨਾ, ਕਹਿਣਗੇ ਕਿਹੋ ਜਿਹਾ ਬੰਦਾ ਆਇਆ ਸੀ, ਇਹ ਤੇ ਗੰਧ ਪਾ ਗਿਆ। ਇਹੋ ਹੀ ਜਾਣ ਲੱਗੇ ਆ, ਬਿਸਤਰੇ ਆਪ ਸੈੱਟ ਕਰਕੇ ਜਾਈਏ। ਅਸੀਂ ਜਿਸ ਘਰ 'ਚ ਵੀ ਰੁਕਦੇ ਹਾਂ ਨਾ, ਜਿੱਥੇ ਵੀ ਜਾਈਦਾ, ਮੈਂ ਸਾਰੇ ਬੱਚਿਆਂ ਨੂੰ ਕਿਹਾ ਹੋਇਆ, ਕਮਰੇ 'ਚੋਂ ਨਿਕਲਣਾ ਚਦਰਾਂ ਤਹਿ ਲਾ ਕੇ ਨਿਕਲੋ। ਪੁੱਛੋ ਇਹਨਾਂ ਕੋਲ ਤਹਿ ਲਾ ਕੇ, ਇਹ ਨਾ ਹੋਵੇ ਪਰਿਵਾਰ ਦੇ ਜੀ ਆਉਣ, ਤਹਿ ਤੇ ਉਹਨਾਂ ਨੇ ਲਾ ਹੀ ਲੈਣੀਆਂ ਨੇ, ਪਰ ਉਹ ਕਹਿਣਗੇ ਯਾਰ ਕਿਹੋ ਜਿਹੇ ਆਏ ਸੀ ਬੰਦੇ, ਇਹਨਾਂ ਨੂੰ ਕਦਰ ਹੀ ਨਹੀਂ ਸਾਡੀਆਂ ਚੀਜ਼ਾਂ ਦੀ। ਕੋਈ ਇੱਧਰ ਸੁੱਟ ਗਿਆ ਚੰਦਰ, ਕੋਈ ਉੱਧਰ ਸੁੱਟ ਗਿਆ, ਕੋਈ ਸਰਾਣਾ ਉੱਧਰ ਸੁੱਟ ਗਿਆ, ਕੋਈ ਉੱਧਰ ਸੁੱਟ ਗਿਆ। ਹੁਣ ਜਦੋਂ ਅਸੀਂ ਕਿਸੇ ਸਰਾਂ 'ਚ ਰੁਕੇ ਹਾਂ ਨਾ, ਮੰਨ ਲਓ ਜਦੋਂ ਜਾਣ ਲੱਗੇ ਹਾਂ, ਉਹ ਕਮਰੇ ਨੂੰ ਪੂਰੀ ਤਰ੍ਹਾਂ ਸੈੱਟ ਕਰਕੇ ਜਾਵਾਂਗੇ, ਹੋਰ ਸੋਹਣਾ ਬਣਾ ਕੇ ਜਾਵਾਂਗੇ। ਜਾਣ ਲੱਗੇ ਹਾਂ, ਕੋਈ ਸਾਡੇ ਕੋਲ ਤਸਵੀਰ ਪਈ ਕਮਰੇ 'ਚ ਲਾ ਗਏ, ਅਗਲਾ ਆਉਣ ਵਾਲਾ ਕਹੇਗਾ ਯਾਰ ਜਿਹੜੇ ਪਹਿਲੇ ਰੁਕੇ ਸੀ ਨਾ, ਉਹਨਾਂ ਨੂੰ ਬੜਾ ਸਿਸਟਮ ਨਾਲ ਕੰਮ ਕਰਨਾ ਆਉਂਦਾ ਸੀ, ਬੜੀ ਉਹਨਾਂ ਨੇ ਇਸ ਕਮਰੇ ਦੀ ਸਫਾਈ ਵੀ ਰੱਖੀ, ਕਮਰੇ 'ਚ ਤਸਵੀਰ ਲਾ ਕੇ ਵੀ ਚਲੇ ਗਏ। ਤੇ ਇਹੋ ਹੀ ਜੇ ਅਸੀਂ ਉੱਥੇ ਖਲੇਰਾ ਪਾ ਕੇ ਆਵਾਂਗੇ ਨਾ, ਖਲੇਰਾ ਤੇ ਦੂਜੇ ਨੇ ਸਾਫ਼ ਕਰ ਦੇਣਾ, ਪਰ ਤੁਹਾਨੂੰ ਕੋਸੇਗਾ। ਬਸ ਆਹੀ ਚੀਜ਼, ਆਹ ਜਿਹੜੀ ਸੰਸਾਰ ਰੂਪੀ ਸਰਾਂ 'ਚ ਆਪਾਂ ਆਏ ਹਾਂ, ਉਹ ਜਾਣ ਲੱਗੇ ਹਾਂ ਕੋਈ ਚੰਗੀਆਂ ਤਸਵੀਰਾਂ ਲਾ ਕੇ ਜਾਈਏ। ਉਹ ਤਸਵੀਰਾਂ ਨੇ ਲੋਕ ਭਲਿਆਈ ਦੀਆਂ, ਕਿਤੇ ਵਿਧਵਾ ਬੀਬੀਆਂ ਨੂੰ ਰਾਸ਼ਨ ਦੇਣ ਦੀ ਸੀ, ਉਹ ਜਿੰਨੀ ਕਰ ਸਕਦਾ ਕਰ, ਜਿੰਨੀ ਹਿੰਮਤ ਮਾਰ ਸਕਦਾ ਮਾਰ, ਹੱਥ ਤੇ ਹੱਥ ਧਰ ਕੇ ਨਾ ਬਹਿ। ਕਿਤੇ ਕੋਈ ਲੋੜਵੰਦਾਂ ਦੀ ਦਵਾਈ ਦਾ ਸਾਧਨ ਬਣ ਜਾ, ਕਿਤੇ ਗਰੀਬ ਬੱਚਿਆਂ ਦੀ ਪੜ੍ਹਾਈ ਦਾ ਸਾਧਨ ਬਣ ਜਾ, ਕਿਤੇ ਭੋਲਿਆ ਕਿਸੇ ਵਿਧਵਾ ਬੀਬੀ ਦੇ ਘਰ ਦੀ ਰਾਸ਼ਨ ਦਾ ਕੋਈ ਸਾਧਨ ਬਣ ਜਾ। ਹੈ ਜੀ, ਕੋਈ ਲੋੜਵੰਦ ਬੱਚੀ ਹੈ, ਵਿਆਹ ਨਹੀਂ ਹੋ ਰਿਹਾ,
रिश्ता होया है, ब्याह तां करके रुकिया पिया कि माया ने लगना 20,000 30,000 लगना है। गुरु ने तेनू समर्था दिती है, बांह फड़ ले उस परिवार की चुप चुपीते जाके गुरु खुश होएगा। आखो वाहिगुरु जी, वाहिगुरु जी, धन गुरु रामदास जी, धन गुरु रामदास जी, प्यार ना लखो न जी, धन बाबा दीप सिंह जी। ये साडे दुखी होण दा अगला कारण कदे किसे लई कुछ ना करना, ते अगला कारण दुखी होण दा पता की है, कदी परमेश्वर दा शुकराना ना करना। असी शुकराना नहीं करदे, असी ना शुकरे आ, ना शुकरे। एक चीज जेड़ी नहीं मिली ना, बार बार गुरु नु कहने आ देओ जेड़ियां दित्तियां उहदा ते शुकराना तू कीता नहीं, उहदे बारे च कदी गुरु रामदास जी नु कहा नहीं। गुरु रामदास जी तुहाडा शुक्र है, बाबा दीप सिंह जी तुहाडा शुक्र है। कई ताने देंदे ने मरन नू, मर मेरे घर ते तीन धीआं हो गईआं, मैनू पुत्तर नहीं दित्ता। ओ कदी उहनां कोलों पुछ के वेखो, जिहड़े धीआं लई भी तरसदे ने, ਜਿਹੜੇ ਧੀਆਂ ਲਈ ਵੀ ਤਰਸਦੇ ਨੇ। ਮੈਨੂੰ ਤੇ 100 ਗਜ ਦਾ ਹੀ ਮਕਾਨ ਮਿਲਿਆ, ਫਲਾਣੇ ਕੋਲ 500 ਗਜ ਦੀ ਕੋਠੀ ਏ। ਉਹ ਤੂੰ ਸ਼ੁਕਰਾਨਾ ਕਰ, ਤੈਨੂੰ 100 ਗਜ ਦਾ ਮਿਲਿਆ। ਕਈ ਤੇ ਰਿਕਸ਼ਿਆਂ ਦੇ ਉੱਤੇ ਰਾਤਾਂ ਕੱਟਦੇ ਨੇ, ਸ਼ੁਕਰਾਨਾ ਕਿਉਂ ਨਹੀਂ ਕਰਦਾ? ਤੂੰ ਇੱਕ ਸਬਜ਼ੀ ਨਾਲ ਰੋਟੀ ਖਾ ਰਿਹਾ, ਤੂੰ ਤਾਨੇ ਦੇਣਾ, ਫਲਾਣੇ ਦੇ ਘਰ 3-3 ਬਣਦੀਆਂ ਨੇ। ਭੋਲਿਆ ਉਹਨਾਂ ਵੱਲ ਵੇਖ ਜਿਹੜੇ ਗਲੀਆਂ ਦੇ ਵਿੱਚੋਂ ਚੁੱਕ ਚੁੱਕ ਕੇ ਆਪਣਾ ਪੇਟ ਭਰਦੇ ਨੇ, ਉਹਨਾਂ ਤੋਂ ਤੇ ਵਧੀਆ ਰੱਖਿਆ ਨਾ। ਹਰ ਕੰਮ ਦੇ ਵਿੱਚ ਉਹਦਾ ਸ਼ੁਕਰਾਨਾ ਕਰੋ, ਸ਼ੁਕਰਾਨਾ ਕਿ ਸ਼ੁਕਰ ਹੈ ਦੱਤੇ ਆ, ਸ਼ੁਕਰ ਹੈ। ਜਦੋਂ ਭਗਵਾਨ ਦਾ ਸ਼ੁਕਰਾਨਾ ਕਰਾਂਗੇ ਨਾ, ਫਿਰ ਹੋਰ ਬਖਸ਼ਿਸ਼ਾਂ ਮਿਲਣਗੀਆਂ। ਇਹ ਸਾਡੇ ਦੁਖੀ ਹੋਣ ਦਾ ਅਗਲਾ ਕਾਰਨ ਉਹਦਾ ਸ਼ੁਕਰਾਨਾ ਨਾ ਕਰਨਾ। ਦੋ ਕਾਰਨ ਹੋਰ ਨੇ ਜਿਹੜੇ ਬਹੁਤ ਠੋਸ ਕਾਰਨ ਨੇ ਸਾਡੇ ਦੁਖੀ ਹੋਣ ਦੇ, ਉਹ ਮੈਂ ਸਾਂਝੇ ਤੁਹਾਡੇ ਨਾਲ ਕਰਾਂਗਾ ਸਤਿਗੁਰੂ ਕਰਮਾਉਣ। ਪਰ ਆਓ ਉਸ ਤੋਂ ਪਹਿਲੇ ਮੇਰੇ ਮਨ ਦੀ ਭਾਵਨਾ ਸ਼ਬਦ ਪੜ੍ਹੀਏ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਸ਼ਬਦ, ਠਾਕੁਰ ਤੁਮ ਸਰਣਾਈ ਆਇਆ ਉਤਰ ਗਇਓ, ਮੇਰੇ ਮਨ ਕਾ ਸੰਸਾ ਜਬ ਤੇ ਦਰਸ਼ਨ ਪਾਇਆ। ਸਾਰੀ ਸੰਗਤ ਪਿਆਰ ਦੇ ਨਾਲ ਹਾਜ਼ਰੀਆਂ ਲਾਇਓ। Thank you.
Thank you.
Sare
हर जियो सदा तेरी सरनाई, हर जियो सदा तेरी सरनाई, ज्यो पावे त्यो रखो मेरे स्वामी ए तेरी वडियाई। तुम सरनाई सब जुड़ जाओ। वाहेगुरु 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 वाहेगुरु
पहला दुखी होने का कारण देर नाल सौना देर नाल उठना, दूजा कारण लैण देण का हिसाब ना रखना, मैं डिटेल बोल दी पहले सारी, तीजा कारण जिन्ना कोल है ओदे विच गुजारा ना करना। वाहिगुरु जी वाहिगुरु जी। अगला दुखी होने का कारण अपनी गल नूं ही हमेशा सही कहना, यह भी दुखी होने का कारण है। अगला कारण दुखी होने का किसे ते भी भरोसा ना करना, विश्वास ना करना। वाहिगुरु जी वाहिगुरु जी। बिना वजह बिना मंगिया ही सलामां दई जानियां, यह भी दुखी होने का कारण। अगला कारण दुखी होने का बिना किसे चंगे काम तो झूठ बोली जाना। आखो धन गुरु रामदास जी। धन गुरु रामदास जी। दुखी क्यों होने आ? अगला कारण कि कोई भी काम टाइम सिर ना करना। अगला कारण दुखी होने का बीते सुख नूं या बीते दुख नूं बीते समय नूं ही याद करी जाना। उदों ते इदां हुंदा सी, उदों हुंदा सी, हुण जो है वह वेख भाई कई बस आही चीज वेखी जाते। उदों ते इदां दा माहौल सी, पर हुण दा माहौल जो है उस मुताबक चलण लई यतन कर। आखो वाहिगुरु जी वाहिगुरु जी। अगला दुखी होने का कारण हमेशा अपने लई ही सोचना, रिश्तियां दी कदर ना करना, कदे भी किसे लई कुछ ना करना ते परमेश्वर दा शुकराना ना करना। आ तुसी कारण सुने ने जेडे साडे दुखी होण दे ने। दो कारण होर ने वड्डे दुखी होण दे, फिर आपां सुखी किवें होणा उहदे ते सतगुरु थोड़ा जिहा समां लवाओ। वाहिगुरु जी का खालसा वाहिगुरु जी की फतेह। धन गुरु रामदास जी, धन बाबा दीप सिंह जी, सत्संग जी, आप जिया ने जिमें दास की पहली किताब सभे जी संभाल अपनी मेहर कर, बड़ा ही उस किताब नूं प्यार दिता, हजारों के हिसाब नाल उह किताब नूं खरीदिया भी, प्रचार हित उस किताब नूं वंडिया भी, ते तुहाडे हुक्म नूं मुख रखदिया होया ये दास की दूसरी किताब साजनो तू मीत मेरा ये रिलीज़ हुई है। और इस किताब दे विच भी कीर्तना दे उतारे ने, जिवें तुसी कीर्तन सरवण करते हो ना, बस उस तरह एक एक लफज इस किताब दे विच लिखिया होया। जदों तुसी पढ़ोगे किताब नूं तुहानू इदां दी फीलिंग आएगी जिवें असी कीर्तन कर रहे हैं, कीर्तन सुन रहे हैं। ते मैं बेनती करदा एक किताब नूं
अपने पढ़न वास्ते ते मंगवायो, अगां वंडन वास्ते, कोई बच्चे दा जन्मदिन जां किसी दी कोई मैरिज एनिवर्सरी है, घर दे विच कोई भी तुहाडे प्रोग्राम है, ये खुशी दे विच ये प्रचार करियो। तुसी किताब नूं घर घर दे विच पहुंचायो, गुरमत का प्रचार घर घर दे विच पहुंचायो। नंबर तुहाडे टीवी स्क्रीन दे उत्ते आ रहा है 9879-59004। इस नंबर ते आप जी संपर्क करके किताब अपने लिए भी अगां वंडन लिए भी मंगवा सकते हो। ये बेनती प्रवान करो। वाहिगुरु जी का खालसा, वाहिगुरु जी की फतेह।